हाँ जी, सत श्री अकाल दोस्तों, स्वागत करते हैं थोड़ा नवे दिन तो नवी वीडियो दे विच। टाइम हो गया 11:41, तो अज तरीक आ मैं थोड़ा दसदा, पहला दसनी जरूरी है 26 मई, क्योंकि वीडियो थोड़ा टाइम बाद पोस्ट होनी है, सो लोग कन्फ्यूज़ हो जाते हैं। जिदा यूक्रेन सीरीज सी जी फरवरी के शूट हुई सी, सो मैं पोस्ट की वो मार्च से अप्रैल दे विच। सो उस टाइम तक की है कि बर्फ़ घट जाती है, लोग कहने यार तू कित्थे फिरदा, तो बर्फ़ घट गई। खैर, सब तो जरूरी चीज़ मैं थोड़ा दस देवा, इतने जी बर्फ है ना हले हुणे ही, मतलब कुछ दिन पहले ही जी बंद होगी, वो करके इतने जे दरख्त दरुख्त ना सारे सुके पे आता ही। कल जो मैं आया सी मिनी बस से मैं थोड़ा दिखाया नहीं। सो अज आप इन्होंने मेन जोड़ा पॉइंट है ना, इतने एक बहुत बड़ा स्टैचू है इन्हों का, कोई मतलब इतिहासिक आ शायद, मतलब किसी फौजी का उस टाइम वर्ल्ड वॉर के टाइम का हो है ना। तो चलते हैं आप उत्थे, कुछ ना हथियार भी पे हुए जो मैं पहला जो गया, तो शायद वर्ल्ड वार दे टाइम दे आ कदों दे आ कुछ कह नहीं सकते, मतलब पता नहीं वो सैंपल आ, पर शायद लगते हैं भी उही हो, जाके देख रहे। बाकी पहले मैं लोकेशन सर्च मार लाँ कित्थे जाना, अलियोशा कहिंदे आ शायद उन्हें। इधर नूं आ बस से जाने यार, मैं पहला सोचा तुर के जावांगे, 4 किलोमीटर इतों तुर तो सकते हैं, पर यार आपां होर भी बहुत तुरना होंदा कि कदे 500 मीटर तुर लिया किलोमीटर, वो ही ना डेली का 10-12 किलोमीटर बन जाता। जिदा 4-4 किलोमीटर आप तुरन लग गए फिर काम हो जाना खराब। सो तां करके चलते हैं, पहला 200 मीटर तो इतने मेरे बस स्टॉप आ, तो उतो 5 नंबर बस फड़नी है। मैं एक चीज़ थोड़ा होर दस देव, अखा चो पानी बहुत आता क्योंकि बहुत ज़्यादा ठंडा। एक चीज़ मैं थोड़ा होर दस देना, यंडेक्स मैप इतने तुम डाउनलोड कर लेना जदों भी आना, क्योंकि जोड़ा गूगल मैप है ना, मैं पहला भी कहना हूं गूगल मैप एक्यूरेट नहीं है, यंडेक्स मैप है जोड़ा बिल्कुल एक्यूरेट आ। उन्हें दस्या कल मैं एयरपोर्ट तो कि 106 नंबर बस होगी, गूगल मैप कहता कि कोई बस ही नहीं जाती, मिनी बस का रूट से ना पिंड वाले रूट नहीं दिखाता। हूँ इतने इन्हें कहा कि 5 नंबर बस जाऊगी वो बिल्कुल नेड़े 400 मीटर तक दूर, 400-500 मीटर, तो गूगल मैप कह रहा कि कोई बस जाती नहीं, तुम टैक्सी ले लो या तुर के जाओ। मतलब ये चीज़ा गूगल मैप एक्यूरेट नहीं है, यंडेक्स मैप एक कंट्री का मतलब रशिया का हो चलता, मैं लगता वर्ल्ड वाइड चलता हो शायद, मैं कह नहीं सकता वो बारे, लेकिन वो इन्ना एक्यूरेट है ना यार, छड़ ही गल्लां। इट्स आई एम गोइंग टू अलियोशा, अलियोशा इट्स बस नंबर दिस हियर, इट्स 5, इट्स 5, ओके थैंक यू। सो 5 नंबर बस आऊगी इत्थे, ते आ यंडेक्स मैप आ, सो तुसी जा सकदे हो, इहनूं कहिंदे इट्स कॉल्ड अलियोशा, अलियोशा हाँ। सो अलियोशा कहते हैं, इतों 4 किलोमीटर दिखा रहा, पर बस से पता नहीं हम देख रहे कितना टाइम लगेगा। ड्राइवर पे करना होंगे, बट वो आ रहे हैं, लेकिन आगे जिदा अपने कनैक्टर टिकट कटते हैं उदा ही कट गए, 8-10 स्टॉप आ, तो उस तो बाद फिर पहुँचेंगे अयोशा। बस तो मैं उतर गया, तो इतों सिर्फ 400-500 मीटर तुरना, तानू चढ़ाई है थोड़ी जी, फिर आप पहुँच जाएंगे अयोशा। यार एक चीज़ आ, वैसे रब की कुदरत दे रंग, जिथे मैं इस टाइम चल रहा ना, ये जगह नॉर्थ पोल के उत्ते धरती का एंड आ, मतलब इस तो अगे थोड़े जे पिंड होणगे उत्थे मैं इहनूं जाण भी नहीं देना पुलिस वाले ने, 20-30 किलोमीटर होगा खत्म धरती। इहदे सामने एक थोनू समुंदर दिसूगा, मैं अगे जाके दिखाऊंगा, वो विच जाके मिल जाता, वो रिवर टाइप लगता लेकिन वो ओशन दे विच जाके ना मिल जाता। तो 24 घंटे का इत्थे दिन आ, मतलब मैं कल का देख रहा सूरज उत्थे दा उत्थे खड़ा, मजाल खां पतंदर हिल जे, मैं क्या मामा माड़ा मोटा तो हिल, कहता पुत जे फुफड़ गया ना मैं हिलना ता भी नहीं सी, हुण तां मामा कहता भुल जा। यार कमाल आ, वैसे
ਮੈਂ ਇੱਥੇ ਜੇ ਖੜਾ ਮਤਲਬ ਆਹ ਤਾਂ ਬੱਦਲਾਂ ਕਰਕੇ ਨਾ ਥੋੜ੍ਹੀ ਜਿਹੀ ਛਾਂ ਹੁਣ ਉੱਥੇ ਧੁੱਪ ਸੀ ਕਿਤੇ ਧੁੱਪ ਆ ਜਾਂਦੀ ਹੈ ਬੱਦਲ ਕਰਕੇ ਆ ਥੋੜ੍ਹੀ ਜਿਹੀ ਨਹੀਂ ਤਾਂ ਯਾਰ ਰਾਤ ਮੈਂ ਸਮਾਨ ਲੈ ਕੇ ਆਇਆ ਸੀ ਜਦੋਂ ਤੁਸੀਂ ਇੰਸਟਾਗ੍ਰਾਮ ਸਟੋਰੀਆਂ ਦੇਖਦੇ ਹੋ ਤਾਂ ਉਹ 'ਚ ਦੇਖਿਆ ਹੋਣਾ ਵੀਡੀਓ ਤਾਂ ਖੈਰ ਹੁਣ ਬਾਅਦ 'ਚ ਹੀ ਪਊਗੀ ਅਤੇ 10:30 ਹੋਏ ਸੀਗੇ ਪੂਰਾ ਉਸ ਤੋਂ ਬਾਅਦ ਮੈਂ ਮਤਲਬ ਅੰਦਰ ਜਿਹੜਾ ਸਾਡਾ ਹੋਸਟਲ ਸੀ ਨਾ ਉਹਦੇ ਅੰਦਰ ਉਹਨਾਂ ਨੇ ਬਲੈਕ ਲਾਇਆ ਹੋਇਆ ਪੂਰਾ ਬਲੈਕ ਤਾਂ ਲਾਇਆ ਹੋਇਆ ਕਿ ਯਾਰ ਅੰਦਰ ਫੀਲ ਆਵੇ ਕਿ ਹਾਂ ਬਾਈ ਰਾਤ ਹੋ ਗਈ ਹੈ ਅੰਦਰ ਪੂਰਾ ਫੀਲ ਕਿ ਹਾਂ ਰਾਤ ਆ ਕਿਉਂਕਿ ਟਾਈਮ ਦੇ ਹਿਸਾਬ ਨਾਲ ਲੋਕ ਤਾਂ ਸੌਂਦੇ ਹੀ ਆ ਬਾਈ ਟਾਈਮ ਦੇ ਹਿਸਾਬ ਨਾਲ ਦੁਕਾਨਾਂ ਬੰਦ ਹੋ ਜਾਂਦੀਆਂ 11 PM 10 PM ਦੁਕਾਨਾਂ ਬੰਦ ਮਤਲਬ ਇਹ ਨਹੀਂ ਕਿ ਕੋਈ ਸੌਣ ਦਾ ਟਾਈਮ ਨਹੀਂ ਹਿਸਾਬ ਕਿਤਾਬ ਆ ਜਾਂਦਾ ਬਟ ਜੇ ਤੁਸੀਂ ਮਤਲਬ ਪੂਰਾ ਬੰਦ ਕੀਤਾ ਹੋਇਆ ਅੰਦਰ ਲੱਗਦਾ ਵੀ ਰਾਤ ਆ ਮੈਂ ਉੱਠਿਆ ਜਿਵੇਂ ਹੀ ਮੈਂ ਮਤਲਬ ਉੱਠਿਆ ਤਾਂ ਟਾਈਮ ਦੇਖਿਆ 12:35 ਕੁਛ ਹੋਏ ਸੀਗੇ ਯਾਰ ਬਾਹਰ ਧੁੱਪ ਨਿਕਲੀ ਹੋਈ ਆ ਮੈਂ ਕਿਹਾ ਕਮਾਲ ਹੋ ਗਿਆ ਕੰਮ ਸੋ ਇਹ ਚੀਜ਼ਾਂ ਬਹੁਤ ਨਜ਼ਾਰੇਦਾਰ ਹੁੰਦੀਆਂ ਅਤੇ ਨਜ਼ਾਰਾ ਜਾ ਜਾਂਦਾ ਦੇਖ ਕੇ ਹੋਰ ਤਾਂ ਕੁਛ ਨਹੀਂ ਬਸ ਟਾਈਮ ਅੱਜ ਕਿੰਨਾ ਹੋ ਗਿਆ 12:15 ਹੀ ਹੋਏ ਆ ਟਾਈਮ ਨਾਲ ਹੀ ਪਹੁੰਚ ਗਏ ਬਸ ਵਧੀਆ ਯਾਰ 5 ਨੰਬਰ ਬੱਸ ਆਉਂਦੀ ਆ ਇੱਥੇ ਬਿਲਕੁਲ ਐਂਡ ਪੁਆਇੰਟ 'ਤੇ ਉਤਾਰੂਗੀ ਤੁਹਾਨੂੰ ਇਸ ਐਂਡ ਪੁਆਇੰਟ ਤੋਂ ਤੁਸੀਂ ਬਸ ਸਿੱਧਾ ਸਿੱਧਾ ਹੀ ਜਾਣਾ ਟੈਕਸੀ ਕੁਛ 200-250 ਰੂਬਲ ਮੰਗ ਰਹੀ ਸੀ ਇਹਨੇ ਲਏ ਮੇਰੇ ਤੋਂ 30 ਰੂਬਲ ਠੀਕ ਆ ਥੋੜ੍ਹੇ ਪੁਰਾਣੇ ਘਰ ਆ ਇੱਥੇ ਕਿਉਂਕਿ ਇਹ ਸਿਟੀ ਮਤਲਬ ਇੰਨੀ ਡਿਵੈਲਪ ਨਹੀਂ ਕੀਤੀ ਜਿੰਨੀ ਮੋਸਕੋ ਸੇਂਟ ਪੀਟਰਸਬਰਗ ਹੋਰ ਕਈ ਸਿਟੀਆਂ ਰਸ਼ੀਆ ਦੇ ਵਿੱਚ ਜਿਹੜੀਆਂ ਬਹੁਤ ਡਿਵੈਲਪ ਆ ਹੈ ਨਾ ਲੇਕਿਨ ਇਹ ਨਹੀਂ ਹੋਈ ਡਿਵੈਲਪ ਹੁਣ ਇੱਥੇ ਟੂਰਿਸਟ ਆਉਣ ਲੱਗੇ ਆ ਡਿਵੈਲਪ ਕਹਿਣ ਦਾ ਮਤਲਬ ਜਿੰਨੀ ਪੁਰਾਣੀ ਡਿਵੈਲਪ ਸੀ ਉਨੀ ਦੀ ਉਨੀ ਆ ਆਹ ਦੇਖੋ ਹਲੇ ਵੀ ਇੱਥੇ ਬਰਫ਼ ਪੈਂਦੀ ਆ ਮਤਲਬ ਆਹ ਦੇਖੋ ਬਰਫ਼ ਦੇ ਕੁਛ ਟੁਕੜੇ ਪਏ ਹੋਏ ਆ ਗੱਲਾਂ ਕਰਦੇ ਕਰਦੇ ਆਪਾਂ ਪਹੁੰਚਣ ਵਾਲੇ ਹਾਂ ਅਤੇ ਉੱਥੇ ਪਹੁੰਚ ਕੇ ਫਿਰ ਤੁਹਾਨੂੰ ਸਾਹਮਣੇ ਦਾ ਦਿਖਾਊਂਗਾ ਮੈਂ ਕਿਹਾ ਝੱਟ ਗੱਲਾਂ ਕਰਦੇ ਚੱਲੀਏ ਤੁਹਾਡੇ ਨਾਲ ਹੋਰ ਸਿਟੀਜ਼ ਆ ਵਲਾਦੀਵੋਸਟਿਕ ਹੋ ਗਿਆ ਜਾਂ ਯਾਕੁਤਸਕ ਹੋ ਗਿਆ ਡਿਵੈਲਪਡ ਆ ਸਿਟੀਆਂ ਕਾਫੀ ਲੇਕਿਨ ਇਹ ਉਨੀ ਡਿਵੈਲਪ ਨਹੀਂ ਹੋਈ ਮਤਲਬ ਇੱਕ ਤਾਂ ਨੌਰਥ ਪੋਲ 'ਤੇ ਆ ਗਈ ਵੈਸੇ ਡਿਵੈਲਪ ਹੀ ਆ ਅਕੋਰਡਿੰਗ ਟੂ ਇੰਡੀਆ ਬਹੁਤ ਡਿਵੈਲਪ ਹੈ ਮਤਲਬ ਜਿਹੜੀਆਂ ਬੱਸਾਂ ਇੱਥੇ ਆ ਜਿਹੜੀ ਹੁਣ ਮੈਂ ਬੱਸ 'ਤੇ ਆਇਆ ਇਹ ਵੀ ਦੂਜੀ ਸੀਗੀ ਉੱਤੇ ਜਿਹੜੀ ਬਿਜਲੀ ਨਾਲ ਚੱਲਦੀਆਂ ਨਵੀਆਂ ਬੱਸਾਂ ਵੀ ਆ ਮਤਲਬ ਬਹੁਤ ਡਿਵੈਲਪ ਆ ਬਟ ਜੇ ਦੇਖੋਗੇ ਤੁਸੀਂ ਮੋਸਕੋ ਅਤੇ ਸੇਂਟ ਪੀਟਰਸਬਰਗ ਉਹਦੇ ਹਿਸਾਬ ਨਾਲ ਤੁਹਾਨੂੰ ਲੱਗੂਗਾ ਕਿ ਨਹੀਂ ਯਾਰ ਇਹ ਥੋੜ੍ਹੀ ਘੱਟ ਆ ਸਾਹ ਚੜ ਗਿਆ ਬਾਈ ਉਹ ਦੇਖੋ ਕਿੱਥੋਂ ਚੜ੍ਹ ਕੇ ਆਇਆ ਮੈਂ ਕਿੰਨਾ ਥੱਲੇ ਸਾਹਮਣੇ ਦਾ ਦਿਖਾਉਣਾ ਤੁਹਾਨੂੰ ਵੈਸੇ ਤਾਂ ਕੁਛ ਖਾਸ ਨਹੀਂ ਹੈ ਕਿਉਂਕਿ ਪੱਤੇ ਵਿਚਾਰੇ ਨਿਕਲੇ ਹੀ ਨਹੀਂ ਠੰਡ ਬਹੁਤ ਆ ਕੰਬਾ ਚੜ੍ਹ ਰਿਹਾ ਮੈਂ ਥੱਲੋਂ ਦੀ ਪਾਇਆ ਫਿਰ ਵੀ ਤਸੱਲੀ ਹੋਈ ਬਾਈ ਆ ਹਾਲੇ ਵੀ ਬਰਫ਼ ਜਿਹੜੀ ਆ ਪਈ ਹੋਈ ਆ ਇੱਥੇ ਇਹ ਆ ਗਈ ਆ ਆਯੋਸ਼ਾ ਪਿਛਲੀ ਵਾਰ ਮੈਂ ਇਹਦੇ ਨਾਲ ਵੀ ਫੋਟੋ ਪਾਈ ਸੀ ਮਤਲਬ ਪਾਈ ਨਹੀਂ ਇੰਸਟਾ 'ਤੇ ਮੇਰੇ ਕੋਲ ਪਈ ਆ ਪਹਿਲਾਂ ਦੀਆਂ ਉਦੋਂ ਹਰਾ ਸੀਗਾ ਸਾਰਾ ਹੁਣ ਦੇਖੋ ਕਿੱਦਾਂ ਸੁੱਕਿਆ ਇਹ ਬੈਕ ਸਾਈਡ ਆ ਇਹਦੇ ਫਰੰਟ 'ਤੇ ਜਾਵਾਂਗੇ ਅਤੇ ਕਾਫੀ ਵਧੀਆ ਇੱਥੇ ਪਿਛਲੀ ਵਾਰ ਇੱਥੋਂ ਨਾ ਉਹ ਵੀ ਖਾਧੀਆਂ ਸੀਗੀਆਂ ਆਪਣੇ ਵੀ ਹੁੰਦੀਆਂ ਉਹ ਪਿੰਡਾਂ 'ਚ ਉਹਨੂੰ ਕਹਿੰਦੇ ਪਤਾ ਨਹੀਂ ਕੀ ਹੈ ਯਾਰ ਬੇਰਾਂ ਵਰਗੀਆਂ ਹੁੰਦੀਆਂ ਛੋਟੀਆਂ ਛੋਟੀਆਂ ਕਾਲੀਆਂ ਜਿਹੀਆਂ ਨਹੀਂ ਹੁੰਦੀਆਂ ਇੱਥੇ ਕਾਫੀ ਵੱਡੀਆਂ ਜਿਹੀਆਂ ਸੀਗੀਆਂ ਬੱਚਾ ਆਇਆ ਇੱਕ ਉਹ ਤੋੜ ਰਿਹਾ ਸੀਗਾ ਫਿਰ ਮੈਂ ਵੀ ਖਾਧੀਆਂ ਬਟ ਹੁਣ ਹੋਣੀਆਂ ਨਹੀਂ ਆਹ ਦੇਖੋ ਬਰਫ਼ੀ ਵਾਲੇ ਦੇਖੋ ਕਿੱਦਾਂ ਪਈ ਹੈ ਸਾਈਡਾਂ 'ਤੇ ਇਟ ਮੀਨਸ ਇਹ ਕਿ ਹਾਲੇ ਬਰਫ਼ ਕੁਛ ਦਿਨ ਪਹਿਲਾਂ ਹੀ ਪ੍ਰੋਪਰ ਤਰੀਕੇ ਨਾਲ ਪੈਣੋਂ ਹਟੀ ਹੈ ਅਤੇ ਹੁਣ ਵੀ ਮਾੜੀ ਮੋਟੀ ਪੈ ਜਾਂਦੀ ਹੋਊਗੀ ਕਿਉਂਕਿ ਕੱਲ੍ਹ ਏਅਰਪੋਰਟ 'ਤੇ ਵੀ ਸੀਗੀ ਇੱਥੇ ਵੀ ਉਹ ਦੇਖੋ ਨਾਲ ਕਾਫੀ ਹੈਗੀ ਆ ਪਰ ਕੁਛ ਦਿਨਾਂ ਦੇ ਵਿੱਚ ਨਾ ਦੇਖ ਲਿਓ ਇਹਨੇ ਬਿਲਕੁਲ ਹਰਾ ਭਰਾ ਹੋ ਜਾਣਾ ਉਹ ਦੇਖੋ ਉੱਧਰ ਇਹ ਜਿੱਧਰ ਹੁਣ ਮੇਰਾ ਕੈਮਰਾ ਮੈਂ ਉੱਥੋਂ ਜਾ ਕੇ ਦਿਖਾਊਂਗਾ ਖੈਰ ਤੁਹਾਨੂੰ ਅੱਗੇ ਜਾ ਕੇ ਦੱਸਦਾ ਤੁਹਾਨੂੰ ਜ਼ਿਆਦਾ ਮਜ਼ਾ ਆਊਗਾ ਇਹਦੇ ਤੱਕ ਜਾਣ ਦੇ 2 ਵੇ ਆ ਇੱਕ ਤੁਸੀਂ ਇੱਧਰੋਂ ਦੀ ਜਾਓਗੇ ਤਾਂ ਤੁਸੀਂ ਥੋੜ੍ਹਾ ਜਿਹਾ ਉੱਤੇ ਪਹੁੰਚੋਗੇ ਇੱਧਰੋਂ ਦੀ ਜਾਓਗੇ ਰਾਈਟ ਸਾਈਡ ਜਦੋਂ ਤੁਸੀਂ ਆਓਗੇ ਇੱਧਰੋਂ ਰਾਈਟ ਜਾਓਗੇ ਤਾਂ ਥੱਲੇ ਜਾਓਗੇ ਪਹਿਲਾਂ ਲੈਫਟ ਜਾਓਗੇ ਤਾਂ ਪਹਿਲਾਂ ਥੋੜ੍ਹਾ ਜਿਹਾ ਤਾਂ ਨੂੰ ਚੱਲ ਜਾਓਗੇ ਉੱਧਰ ਸ਼ਾਇਦ ਇਹਦੇ ਕੁਛ ਹਥਿਆਰ ਵਗੈਰਾ ਵੀ ਪਏ ਆ ਜਿਹੜੇ ਵਰਲਡ ਵਾਰ ਵਾਲੇ ਮੇਰੇ ਇੱਧਰਲੀ ਸਾਈਡ ਹੈਗਾ ਨਾਰਵੇ ਇੱਧਰ ਥੋੜ੍ਹਾ ਰਹਿ ਗਿਆ ਥੱਲੇ ਨੂੰ ਫਿਨਲੈਂਡ ਪਰ ਤੁਸੀਂ ਇੱਕ ਚੀਜ਼ ਦੇਖੋ ਨਾਰਵੇ ਤੋਂ ਵੀ ਇਹ ਉੱਤੇ ਆ ਨੌਰਥ ਪੋਲ ਦੀ ਸਭ ਤੋਂ ਵੱਡੀ ਸਿਟੀ ਆ ਇਹ ਮੁਰਮੰਸਕ ਮਤਲਬ ਨਾਰਵੇ ਬਾਰੇ ਤੁਸੀਂ ਸੁਣਿਆ ਹੋਣਾ ਅੱਜ ਤੱਕ ਕਿਉਂਕਿ ਨਾਰਵੇ ਇੱਕ ਦੇਸ਼ ਆ ਫਿਰ ਉਹਦੇ ਬਾਰੇ ਪੂਰੇ ਬਾਰੇ ਬਣਾ ਦਿੰਦੇ ਆ ਹੁਣ ਰਸ਼ੀਆ ਬਾਰੇ ਬਣਾਉਣਗੇ ਰਸ਼ੀਆ 'ਚ ਸਾਰੇ ਤਾਂ ਇੱਦਾਂ ਨਹੀਂ ਹੈ ਬਹੁਤ ਜਗ੍ਹਾ ਇੱਦਾਂ ਦੀ ਜਿੱਥੇ ਇੰਡੀਆ ਤਰ੍ਹਾਂ ਹੀ ਹੁੰਦਾ ਦਿਨ ਰਾਤ ਸੇਮ ਹੁੰਦੇ ਹੈ ਨਾ ਬਟ ਕੁਛ
ਸਿਟੀਜ਼ ਆ, ਕਿਉਂਕਿ ਰਸ਼ੀਆ ਵੱਡਾ ਬਹੁਤ ਆ, ਤਾਂ ਕਰਕੇ ਤੁਸੀਂ ਹਮੇਸ਼ਾ ਨਾਰਵੇ ਬਾਰੇ ਸੁਣਿਆ ਹੋਣਾ, 6 ਮਹੀਨੇ ਦਿਨ 6 ਮਹੀਨੇ ਰਾਤ। ਅੱਜ ਮੈਂ ਤੁਹਾਨੂੰ ਉਹਦੀ ਵੀ ਬਿਲਕੁਲ ਡਿਟੇਲ 'ਚ ਦੱਸਦਾ ਵੀ 6 ਮਹੀਨੇ ਦਿਨ ਅਤੇ 6 ਮਹੀਨੇ ਰਾਤ ਦਾ ਸੱਚ ਕੀ ਆ, ਇੱਦਾਂ ਕਿੱਦਾਂ ਹੁੰਦੀ ਆ। ਕਿਉਂਕਿ ਦੇਖੋ, ਇੱਕ ਮਹੀਨਾ ਲੈ ਲਓ ਜਨਵਰੀ, ਜਾਂ ਫਿਰ ਤੁਸੀਂ ਮਤਲਬ ਜਨਵਰੀ ਤੋਂ ਲੱਗ ਜਾਓ, ਹੁਣ ਇਹ ਥੋੜ੍ਹੀ ਆ ਵੀ ਜਨਵਰੀ ਤੋਂ ਲੈ ਕੇ ਜੂਨ ਤੱਕ ਜੀ ਰਾਤ ਹੀ ਆ, ਅਤੇ ਸਿੱਧਾ ਹੀ ਮਤਲਬ ਇਹ ਕੋਈ ਸਰਕਾਰੀ ਕੰਮ ਥੋੜ੍ਹੀ ਆ ਵੀ ਸਿੱਧਾ ਹੀ 1 ਜੁਲਾਈ ਹੁੰਦਿਆਂ ਹੀ ਦਿਨ ਚੜ ਗਿਆ ਫਿਰ ਰਾਤ ਹੀ ਨਹੀਂ ਹੋਣੀ ਦਸੰਬਰ ਤੱਕ, ਇੱਦਾਂ ਨਹੀਂ। ਆਪਣੇ ਵੀ ਤਾਂ ਦਿਨ ਵੱਡੇ ਛੋਟੇ ਹੁੰਦੇ ਆ ਨਾ। ਹੁਣ ਜਿਵੇਂ ਇੱਥੇ ਕਿ ਪੋਲਰ ਡੇ ਆ, ਇੱਥੇ ਬਿਲਕੁਲ ਚਿੱਟਾ ਦਿਨ ਆ ਅੱਜ, ਮਤਲਬ ਜੂਨ ਸ਼ੁਰੂ ਹੋਣ ਵਾਲਾ, ਮਈ ਦਾ ਐਂਡ ਆ ਹੁਣ, ਹੈ ਨਾ। ਹੁਣ ਇਹ ਕੁਛ ਦਿਨਾਂ ਤੱਕ ਐਂ ਹੀ ਰਹੂਗਾ, ਹੌਲੀ ਹੌਲੀ ਕੀ ਹੋਊਗਾ, ਸੂਰਜ ਥੱਲੇ ਆਉਣਾ ਸ਼ੁਰੂ ਹੋ ਜਾਊਗਾ, ਪਹਿਲਾਂ 15 ਮਿੰਟ ਦੀ ਰਾਤ ਹੋਣੀ ਸ਼ੁਰੂ ਹੋ ਜੂਗੀ, ਮਤਲਬ ਮੂੰਹ ਨੇਰਾ ਜਿਹਾ ਹੋਣਾ ਸ਼ੁਰੂ ਹੋ ਜੂਗਾ, ਹੌਲੀ ਹੌਲੀ 1 ਘੰਟੇ ਦੀ ਰਾਤ, 2 ਘੰਟੇ ਦੀ ਰਾਤ, ਐਂ ਕਰਦਿਆਂ ਕਰਦਿਆਂ ਇੱਕ ਟਾਈਮ ਆਊਗਾ ਜਦੋਂ 12 ਘੰਟੇ ਦਾ ਰਾਤ 12 ਘੰਟੇ ਦਾ ਦਿਨ ਇੰਡੀਆ ਟਾਈਪ ਹੋ ਜੂਗਾ ਇੱਥੇ। ਫਿਰ ਉਸ ਤੋਂ ਬਾਅਦ ਕੀ ਹੈ ਕਿ ਦਿਨ ਘਟਣਾ ਸ਼ੁਰੂ ਹੋ ਜੂਗਾ, ਠੰਡਾਂ ਦੇ ਵਿੱਚ ਦਸੰਬਰ ਤੱਕ ਜਾ ਕੇ ਇੱਕ ਇੱਦਾਂ ਦਾ ਟਾਈਮ ਆਊਗਾ ਜਦੋਂ ਇੱਥੇ ਬਿਲਕੁਲ ਰਾਤ ਪੈ ਜੂਗੀ 24 ਘੰਟੇ, ਕੁਛ ਦਿਨਾਂ ਲਈ ਜਿਵੇਂ ਮਹੀਨਾ ਡੇਢ ਮਹੀਨਾ ਕੁਛ ਰਹੂਗਾ, ਜਿਵੇਂ ਹੁਣ ਇਹ ਆ ਪੋਲਰ ਡੇ ਵੀ 20-25 ਦਿਨ ਦਾ, ਹੈ ਨਾ। ਉਦੋਂ ਫਿਰ ਰਾਤ ਹੀ ਰਹੂਗੀ, ਦਿਨ ਹੋਣਾ ਹੀ ਨਹੀਂ ਕੁਛ ਦਿਨ। ਫਿਰ ਹੌਲੀ ਹੌਲੀ ਉਵੇਂ ਹੀ ਫਿਰ ਇੱਥੋਂ ਸੂਰਜ ਚੜੂਗਾ, ਅਤੇ ਚੜੂਗਾ ਅਤੇ ਉਵੇਂ ਹੀ ਪਹਿਲਾਂ ਘੰਟੇ ਦਾ ਦਿਨ ਹੋਊਗਾ, 2 ਘੰਟੇ ਦਾ ਅਤੇ 24 ਘੰਟੇ ਦਾ ਦਿਨ ਹੋ ਜੂਗਾ। ਸੋ ਹੁਣ ਹੋਪ ਤੁਹਾਨੂੰ ਸਮਝ ਆ ਗਿਆ ਕਿੰਨਾ ਪਿਆਰਾ ਇੱਥੋਂ ਆ ਸਾਰਾ ਪਾਣੀ ਆ, ਜਿਹੜਾ ਇਹ ਸਮੁੰਦਰ ਆ ਉੱਧਰ ਜਾ ਕੇ ਜਿਹੜਾ ਪੂਰਾ ਸਮੁੰਦਰ 'ਚ ਮਿਲ ਜਾਂਦਾ। ਸੋ ਤੁਹਾਨੂੰ ਇੱਕ ਚੀਜ਼ ਦੱਸਾਂ, ਜਿਵੇਂ ਹੁਣ ਤੁਹਾਨੂੰ ਪਤਾ ਆਪਣੇ ਕਿਸਾਨ ਸਾਰੇ ਧਰਨੇ 'ਤੇ ਬੈਠੇ ਆ, ਲੇਕਿਨ ਇੰਡੀਆ ਦਾ ਮੀਡੀਆ ਕੀ ਕਹਿ ਰਿਹਾ, ਉਹਨਾਂ ਨੂੰ ਆਤੰਕਵਾਦੀ ਪਤਾ ਨਹੀਂ ਕੀ ਕੁਛ ਕਹੀ ਜਾਂਦਾ, ਹੈ ਨਾ। ਇਹ ਆਪਾਂ ਨੂੰ ਪਤਾ ਨਾ ਵੀ ਹੈ ਨਹੀਂ ਉਹ ਸਾਰੇ ਕਿਸਾਨ ਹੀ ਬੈਠੇ, ਉਹ ਕਹਿੰਦੇ ਜੀ ਕਿਸਾਨ ਤਾਂ ਕਿ ਕੰਮ ਕਰ ਰਹੇ, ਇਹ ਪਤਾ ਨਹੀਂ ਕੌਣ ਬੰਦੇ ਬੈਠੇ ਆ। ਸੋ ਤੁਹਾਨੂੰ ਸਾਰਿਆਂ ਨੂੰ ਪਤਾ ਪੰਜਾਬ, ਉੱਦਾਂ ਹੀ ਯਾਰ ਅਮੈਰੀਕਾ ਦੀ ਜਿਹਦੇ ਨਾਲ ਲੱਗਦੀ ਹੁੰਦੀ ਆ ਨਾ, ਉਹਦੇ ਬਾਰੇ ਮੀਡੀਆ ਨੂੰ ਖਰੀਦ ਕੇ ਉਹ ਇੰਨੀਆਂ ਕੁ ਗਲਤ ਖਬਰਾਂ ਫੈਲਾਉਂਦੇ ਆ। ਮੈਂ ਫਿਰ ਦੁਬਾਰਾ ਰਿਪੀਟ ਕਰਾਂ, ਜਿਹੜਾ ਬੰਦਾ ਦਿੱਲੀ ਨਹੀਂ ਟੱਪਿਆ ਉਹ ਨੌਰਥ ਕੋਰੀਆ ਬਾਰੇ ਕਿੱਦਾਂ ਦੱਸ ਸਕਦਾ। ਮਨੋਜ ਭਾਜੀ, ਨਵਨਕੁਰ ਭਾਈ, ਇਹ ਗਏ ਹੋਏ ਆ ਸਾਰੇ, ਤੁਸੀਂ ਇਹਨਾਂ ਦੇ ਇੱਕ ਵਾਰ ਚੈਨਲ 'ਤੇ ਜਾ ਕੇ ਦੇਖ ਲਓ, ਦੋਨੇ ਜਣੇ ਇਹ ਨੌਰਥ ਕੋਰੀਆ ਗਏ ਆ ਅਤੇ ਇਹਨਾਂ ਦੀ ਕੀ ਰਿਪੋਰਟ ਆ। ਲੋਕ ਜਾਂਦੇ ਆ ਯਾਰ, ਇੱਦਾਂ ਦੀ ਗੱਲ ਨਹੀਂ ਆ। ਹੁਣ ਇੰਡੀਆ ਦੇ ਵਿੱਚ ਉਹ ਇੱਥੇ ਅੰਡਾਮਾਨ ਦੇ ਵਿੱਚ ਇੱਕ ਬੰਦਾ ਸੀਗਾ ਅਮੈਰੀਕਨ, ਉਹ ਆ ਕੇ ਉਹਨਾਂ ਨੂੰ ਕ੍ਰਿਸਚਨ ਬਣਾਉਣਾ ਚਾਹੁੰਦਾ ਸੀਗਾ, ਜਿਹੜੇ ਆਪਣੇ ਹੈਗੇ ਆ ਆਦਿਵਾਸੀ। ਜਦੋਂ ਉੱਥੇ ਗਿਆ ਉਹ ਕਿਸ਼ਤੀ ਵਾਲੇ ਨੇ ਜਿਹੜੇ ਨੇ ਛੱਡਿਆ ਅਤੇ ਉਹਨਾਂ ਨੇ ਮਾਰਤਾ ਉਹਨੂੰ ਉੱਥੇ। ਹੁਣ ਜੇ ਅਮੈਰੀਕਾ ਕਹੇ ਵੀ ਇੰਡੀਆ ਨੇ ਤਾਂ ਉਹਦੇ ਨਾਲ ਬਹੁਤ ਗੰਦਾ ਸਲੂਕ ਕੀਤਾ, ਇੱਦਾਂ ਨਹੀਂ ਹੁੰਦਾ। ਉਵੇਂ ਹੀ ਨੌਰਥ ਕੋਰੀਆ ਦੇ ਕੁਛ ਰੂਲ ਆ, ਜੇ ਤੁਸੀਂ ਰੂਲ ਤੋੜੋਗੇ ਤਾਂ ਯਾਰ ਅਲੱਗ, ਹੈ ਨਾ। ਉਹਨਾਂ ਨੇ ਹੁਣ ਆਪਦੇ ਕੰਟਰੀ ਦੇ ਵਿੱਚ ਫੋਨ ਇੰਟਰਨੈਟ ਲਿਮਿਟਡ ਰੱਖਿਆ ਹੋਇਆ ਸ਼ੁਰੂ ਤੋਂ, ਲੋਕਾਂ ਨੂੰ ਆਦਤ ਹੀ ਨਹੀਂ ਆ। ਹੁਣ ਸਾਡੇ ਇੰਟਰਨੈਟ ਯੂਟਿਊਬ ਫੇਸਬੁੱਕ ਦੀ ਇੰਨੀ ਆਦਤ ਪੈ ਗਈ, ਹੁਣ ਜੇ ਸਾਡੇ ਬੰਦ ਕਰ ਦਿੱਤਾ ਜਾਵੇ ਫਿਰ ਤਾਂ ਯਾਰ ਗੁਲਾਮੀ ਹੋ ਗਈ ਨਾ। ਉਹਨਾਂ ਨੇ ਪਹਿਲਾਂ ਹੀ ਉਹਨਾਂ ਨੂੰ ਓਨਾ ਕੁ ਦਿੱਤਾ, ਨੋਰਮਲ ਜਿਹਾ ਇੰਟਰਨੈਟ ਚੱਲਦਾ ਉੱਥੇ ਜਿਵੇਂ 3G ਟਾਈਪ, ਅਤੇ ਫੋਨ ਵਗੈਰਾ ਉੱਥੇ ਸਾਰਾ ਕੁਛ ਹੈਗਾ। ਉਹ ਮੈਂ ਇੱਕ ਕੁਛ ਹੋਰ ਟੋਪਿਕ ਚੱਲ ਗਿਆ, ਬਟ ਮੈਂ ਤੁਹਾਨੂੰ ਸਮਝਾਉਣ ਲਈ ਇਹ ਜਸਟ ਦੱਸਿਆ। ਖੈਰ ਗੱਲਾਂ ਹੋ ਗਈਆਂ ਬਹੁਤ, ਅਤੇ ਹੁਣ ਇੰਜੋਏ ਕਰੋ ਇਹ ਆਯੋਸ਼ਾ। ਇਹਨਾਂ ਦਾ ਕੋਈ ਜਿਹੜਾ ਫੌਜੀ ਸੀਗਾ ਸ਼ਾਇਦ ਇਹ ਨਾ, ਮਤਲਬ ਜਿਹਦੀ ਇਹ ਬਣੀ ਹੋਈ ਆ, ਮੈਂ ਪੂਰੀ ਇਹਦੀ ਹਿਸਟਰੀ ਪੜ੍ਹ ਕੇ ਨਹੀਂ ਆਇਆ, ਤੁਸੀਂ ਆਪ ਹੀ ਪੜ੍ਹ ਲਿਓ ਗੂਗਲ 'ਤੇ। ਕਿਉਂਕਿ ਦੇਖੋ ਹਿਸਟਰੀ ਯਾਰ ਇੰਨੀ ਕੌਣ ਪੜ੍ਹ ਕੇ ਆਉਂਦਾ ਹੁੰਦਾ, ਆਪਾਂ ਜਸਟ ਦੇਖਣਾ ਹਾਂ ਇੱਥੇ ਲੋਕ ਆਉਂਦੇ ਆ, ਉੱਥੇ ਅੱਗ ਚੱਲਦੀ ਰਹਿੰਦੀ ਆ ਨਾ, ਅਤੇ ਫੁੱਲ ਚੜਾਉਂਦੇ ਆ ਸਾਰੇ ਜਣੇ ਆ ਕੇ ਰਸ਼ੀਆ ਦਾ ਝੰਡਾ, ਅਤੇ ਕਾਫੀ ਮਤਲਬ ਇੱਜ਼ਤ ਮਾਣ ਇਹ ਕਰਦੇ ਆ, ਕਹਿਣ ਦਾ ਮਤਲਬ ਹੁਣ ਸਮਝੋ ਤੁਸੀਂ। ਸੈਕਿੰਡ ਟਾਈਮ ਆਇਆ ਮੈਂ ਇੱਥੇ, ਬਹੁਤ ਮਜ਼ਾ ਆ ਰਿਹਾ, ਬਟ ਇਸ ਟਾਈਮ ਮੈਂ ਇਕੱਲਾ। ਇਕੱਲੇ ਟਰੈਵਲਿੰਗ ਦੇ ਵਿੱਚ ਕੁਛ ਅਲੱਗ ਮਜ਼ੇ ਹੁੰਦੇ ਆ। ਠੰਡ ਇੰਨੀ ਕਿ ਜ਼ਿਆਦਾ, ਹੱਥ ਠਰ ਗਏ ਬਿਲਕੁਲ ਹੀ। ਹਾਲਾਂਕਿ ਯੂਕਰੇਨ ਜਦੋਂ ਮੈਂ ਗਿਆ ਸੀ ਉਦੋਂ ਬਹੁਤ ਜ਼ਿਆਦਾ ਉੱਥੇ ਠੰਡ ਸੀਗੀ, ਇੱਥੇ ਤਾਂ ਬਹੁਤ ਜ਼ਿਆਦਾ ਹੋ ਜਾਂਦੀ ਹੈ, ਮਾਈਨਸ ਮੈਨੂੰ ਲੱਗਦਾ 30-35 ਪਹੁੰਚ ਜਾਂਦਾ ਹੋਣਾ ਟੈਂਪਰੇਚਰ, ਬਟ ਫਿਲਹਾਲ ਜਿਹੜਾ ਇੱਥੇ ਟੈਂਪਰੇਚਰ ਆ ਪਲੱਸ ਦਾ 1 ਜਾਂ 2 ਆ, ਪਰ ਹਵਾ ਜਿਹੜੀ ਚੱਲ ਰਹੀ ਆ ਨਾ ਉਹ ਤੁਹਾਨੂੰ ਫੀਲ -10 ਵਰਗਾ ਕਰਾ ਰਹੀ ਹੈ। ਇਹ ਮੈਂ ਪਾ ਕੇ ਨਹੀਂ ਆਇਆ ਗਲਵਸ, ਥੱਲੋਂ ਮੈਂ ਸਾਰਾ ਜੁਗਾੜ ਪਾਇਆ, ਫਿਰ ਵੀ ਵਿੱਚ ਦੀ ਹਵਾ ਨਿਕਲ ਰਹੀ ਆ। ਸੋਤੇ ਚੜ੍ਹਦੇ ਹਾਂ, ਚੜ੍ਹਦੇ ਨਾਲ ਥੋੜ੍ਹੀ ਗਰਮੀ ਆਊਗੀ, ਨਾਲੇ ਕੀ ਆ ਕਿ ਮੈਂ ਪਰਲੇ ਪਾਸ ਚੱਲ ਜੂੰਗਾ, ਹਵਾ ਇੱਧਰੋਂ ਚੱਲ ਰਹੀ ਆ, ਪਿੱਛੋਂ ਹਵਾ ਆ ਰਹੀ ਆ, ਅਤੇ ਨਜ਼ਾਰਾ ਆ ਰਿਹਾ ਯਾਰ ਦੁਬਾਰਾ ਇਸ ਜਗ੍ਹਾ 'ਤੇ ਆ ਕੇ। ਸੋ ਇਹ ਦੇਖੋ ਇੱਥੇ ਲੋਕਾਂ ਨੇ ਆ ਫੁੱਲ ਅਤੇ ਝੰਡੇ, ਅਤੇ ਆ ਜਿਹੜੀ ਆ ਜਲਦੀ ਰਹਿੰਦੀ ਆ ਇੱਕ ਰਿਸਪੈਕਟ ਦੇ ਵਿੱਚ, ਹਰੇਕ ਦਾ ਆਪਣਾ ਆਪਣਾ ਢੰਗ ਹੁੰਦਾ। ਸੋ ਇੱਧਰ ਹੈਗਾ ਜੀ ਸਮੁੰਦਰ ਜਿਹਦੇ ਵਿੱਚ ਕਿਸ਼ਤੀਆਂ 'ਤੇ ਚੱਲਦੀਆਂ, ਕੁਛ ਇੱਥੇ ਸਰਕਾਰੀ ਕੰਮ ਵੀ ਹੁੰਦੇ ਆ, ਬਟ ਉੱਥੇ ਵੀ ਜਾਵਾਂਗੇ। ਉੱਥੇ ਇੱਕ ਲੈਨਿਨ ਨਾਂ ਦੀ ਸ਼ਿਪ ਆ, ਇਸ ਤੋਂ ਬਾਅਦ ਮੈਂ ਉੱਥੇ ਲੈ ਕੇ ਜਾਊਂਗਾ ਤੁਹਾਨੂੰ। ਉਹ ਜਿਹੜੀ ਸ਼ਿਪ ਆ ਨਾ ਮਤਲਬ ਕਾਫੀ ਪੁਰਾਣੀ ਆ, ਉੱਥੇ ਦੇਖੂਗੀ ਜਿੱਥੇ ਤੁਹਾਨੂੰ ਆ ਸਾਰਾ ਏਰੀਆ ਦੇਖ ਰਿਹਾ ਨਾ, ਇੱਧਰ ਦੇਖੂਗੀ
ਮਤਲਬ ਐ ਨਹੀਂ ਦਿਖਣੀ, ਉਸ ਜਦ ਜਾਊਂਗਾ ਉਦੋਂ ਦਿਖੂਗੀ ਤੁਹਾਨੂੰ। ਲੈ ਚੱਲਦੇ ਹਾਂ ਜਿੱਥੇ ਵਰਲਡ ਵਾਰ ਵਾਲੇ ਪਏ ਹੋਏ ਆ। ਆਹ ਦੇਖੋ ਇੱਧਰ ਉੱਪਰ ਵੀ ਜਾ ਸਕਦੇ ਹਾਂ, ਮਤਲਬ ਇਹਦੇ ਉੱਪਰ ਨਹੀਂ, ਥੋੜ੍ਹਾ ਜਿਹਾ ਉੱਪਰ ਪੌੜੀਆਂ। ਇੱਥੇ ਸਾਰੇ ਇਹਨਾਂ ਦੇ ਜਿਹੜੇ ਸ਼ਹੀਦ ਹੋਏ ਆ ਉਹਨਾਂ ਦੇ ਨਾਮ ਵੀ ਲਿਖੇ ਹੋਣਗੇ। ਉਹ ਰਹੀਆਂ ਜਿਹੜੀਆਂ ਉਹ ਅੱਗੇ ਪਈਆਂ ਹੋਈਆਂ ਨਾ, ਦੇਖੋ ਦੇਖਣ ਨੂੰ ਅੱਜ ਦੀ ਡੇਟ 'ਚ ਨੋਰਮਲ ਜੀਆਂ ਲੱਗਦੀਆਂ, ਬਟ ਹੋ ਸਕਦਾ ਉਸ ਟਾਈਮ ਇੱਦਾਂ ਦੇ ਹਥਿਆਰ ਯੂਜ਼ ਹੁੰਦੇ ਹੋਣਗੇ, ਕਿਉਂਕਿ ਹੈ ਤਾਂ ਉਹ ਪੂਰਾ ਹੀ ਆ ਜਗਾੜ ਜਿਹਾ, ਪ੍ਰੋਪਰ ਨਹੀਂ ਹੋਣਗੇ। ਕੁਛ ਨਾ ਕੁਛ ਉਹ ਜ਼ਰੂਰ ਹੈਗੇ ਆ, ਕਿਉਂਕਿ ਉਹਦੇ 'ਤੇ ਲਿਖਿਆ ਹੋਇਆ, ਬਾਕੀ ਮੈਨੂੰ ਖਾਸ ਸਮਝ ਨਹੀਂ ਆਈ ਸੀ। ਆਹ ਦੇਖੋ ਆਹ ਉਦੋਂ ਬਣ ਰਿਹਾ ਸੀਗਾ, ਪਤਾ ਨਹੀਂ ਆਹ ਕੀ ਚੀਜ਼ ਆ, ਕੁਛ ਗੈਸ ਸਟੇਸ਼ਨ ਆ ਕੀ ਮੈਨੂੰ ਸਮਝ ਨਹੀਂ ਆ, ਮਤਲਬ ਗੈਸ ਸਟੇਸ਼ਨ ਦੂਜਾ ਘਰ ਵਾਲਾ ਬਿਜਲੀ ਦਾ ਜੁਗਾੜ ਆ ਕੀ ਆ ਪਤਾ ਨਹੀਂ ਆ। ਇਹ ਉਦੋਂ ਬਣ ਰਿਹਾ ਸੀਗਾ, ਇੱਥੇ ਉਦੋਂ ਲੱਗੇ ਹੋਏ ਸੀਗੇ, ਬਟ ਹੁਣ ਇਹ ਬਣ ਕੇ ਪੂਰਾ ਤਿਆਰ ਆ। ਆਹ ਦੇਖੋ ਇੱਧਰੋਂ ਹੁਣ ਅਲੱਗ ਵਿਊ ਦਿਖੂਗਾ, ਇੱਧਰੋਂ ਕੁਛ ਜ਼ਿਆਦਾ ਹੀ ਪਿਆਰੀ ਦਿਖ ਰਹੀ ਹੈ। ਨਹੀਂ ਥੱਲੇ ਜਾਣ ਦਾ ਨਹੀਂ ਬਣਾਇਆ ਇਹਨਾਂ ਨੇ ਇੱਥੇ, ਉਹ ਰੇਲਵੇ ਸਟੇਸ਼ਨ ਪਤਾ ਨਹੀਂ ਕਿ ਅੱਗੇ ਆ ਸ਼ਾਇਦ ਰੇਲਵੇ ਸਟੇਸ਼ਨ ਤਾਂ, ਹਾਂ ਜਿੱਧਰੋਂ ਮੈਂ ਆਇਆ ਇੱਥੋਂ ਜਾਂਦੀ ਆ, ਉਹ ਰੇਲ ਦੀ ਪਟੜੀ ਕ੍ਰੋਸ ਕਰਕੇ ਜਾਣਾ ਪੈਂਦਾ, ਬੜਾ ਵਧੀਆ ਉੱਥੇ ਨਜ਼ਾਰਾ ਬਹੁਤ ਆਉਂਦਾ। ਚੱਲਾਂਗੇ ਆਪਾਂ ਹੁਣ ਨਾ ਉੱਥੇ, ਨਾਲ ਨਾਲ ਬਣੇ ਰਹੋ, ਨਜ਼ਾਰਾ ਤੁਹਾਨੂੰ ਬਹੁਤ ਆਉਣਾ। ਆਹ ਦੇਖੋ ਇੱਥੋਂ ਦੇਖੋ ਵਿਊ ਦੇਖਦਾ ਮਜ਼ੇ ਦਾ ਯਾਰ, ਇੱਦਾਂ ਤੁਰ ਰਿਹਾ ਨਾ ਨਾਲ ਨਾਲ, ਐਂ ਲੱਗ ਰਿਹਾ ਸਿਟੀ ਮੇਰੇ ਨਾਲ ਨਾਲ ਤੁਰ ਰਹੀ ਹੈ, ਕਿਉਂਕਿ ਜਦੋਂ ਤੁਹਾਡੇ ਸਾਹਮਣੇ ਬਹੁਤ ਵੱਡੀ ਕੋਈ ਚੀਜ਼ ਹੁੰਦੀ ਆ ਅਤੇ ਤੁਸੀਂ ਇੱਕ ਮਤਲਬ ਛੋਟੇ ਪੁਆਇੰਟ 'ਤੇ ਖੜ੍ਹੇ ਹੁੰਦੇ ਹੋ, ਤੁਹਾਨੂੰ ਐਂ ਲੱਗਦਾ ਨਾਲ ਨਾਲ ਕੋਈ ਚੀਜ਼ ਚੱਲ ਰਹੀ ਆ ਤੁਹਾਡੇ। ਉਹ ਟ੍ਰੇਨਾਂ ਖੜ੍ਹੀਆਂ ਕਿੰਨੀਆਂ ਘੈਂਟ ਲੱਗ ਰਹੀਆਂ ਇੱਥੇ ਸਾਰੀਆਂ, ਜੇ ਤੁਹਾਨੂੰ ਕੈਮਰੇ 'ਚ ਦਿਖ ਰਹੀਆਂ ਤਾਂ। ਸੋ ਮੇਰੇ ਹਿਸਾਬ ਨਾਲ ਜੂਨ ਦਾ ਮਹੀਨਾ ਇੱਥੇ ਆਉਣ ਲਈ ਸਹੀ ਆ, ਕਿਉਂਕਿ ਬਰਫ਼ ਉਦੋਂ ਇੱਥੇ ਹੁੰਦੀ ਨਹੀਂ, ਮਈ ਜੂਨ ਦੇ ਐਂਡ 'ਤੇ, ਮਈ ਦੇ ਐਂਡ 'ਤੇ ਅਤੇ ਜੂਨ ਦੇ ਸਟਾਰਟਿੰਗ 'ਚ, ਅਤੇ ਨਾਲੇ ਤੁਹਾਨੂੰ 24 ਘੰਟੇ ਦਾ ਦਿਨ ਦੇਖਣ ਨੂੰ ਮਿਲੂਗਾ, ਜਾਂ ਫਿਰ ਉਹ ਦਸੰਬਰ ਦੇ ਵਿੱਚ ਉਦੋਂ 24 ਘੰਟੇ ਦੀ ਰਾਤ ਆ ਅਤੇ ਬਰਫ਼ ਹੀ ਬਰਫ਼ ਪਈ ਜਾਣੀ ਆ। ਸੋ ਇੱਕ ਤਾਂ ਬਰਫ਼ ਨਾਲ ਤੁਸੀਂ ਕਮਲੇ ਹੋ ਜਾਣਾ, ਅਤੇ ਉੱਤੋਂ ਮਤਲਬ ਤੁਹਾਨੂੰ ਦੇਖਣਾ ਕੁਛ ਨਾ ਕੋਈ ਫੋਟੋਆਂ ਨਾ ਕੁਛ, ਪਰ ਫਿਰ ਇਹ ਆ ਵੀ ਹਾਂ ਠੀਕ ਆ, 24 ਘੰਟੇ ਦੀ ਰਾਤ ਹੀ ਦੇਖੋਗੇ, ਹੋਰ ਕੁਛ ਨਹੀਂ ਦੇਖੋਗੇ ਤੁਸੀਂ। 24 ਘੰਟੇ ਦੇ ਦਿਨ ਦੇ ਵਿੱਚ ਤੁਸੀਂ ਬਹੁਤ ਕੁਛ ਦੇਖ ਲਓਗੇ। ਲੋਕਾਂ ਨੇ ਇੱਥੇ ਬੀਅਰ ਦੀਆਂ ਬੋਤਲਾਂ, ਬੀਅਰ ਬੂਅਰ ਦਾ ਯਾਰ ਇਹਨਾਂ ਕੰਟਰੀਜ਼ ਦੇ ਵਿੱਚ ਨਾ ਬਹੁਤ ਜ਼ਿਆਦਾ ਟ੍ਰੈਂਡ ਆ, ਲੋਕ ਬਹੁਤ ਜ਼ਿਆਦਾ ਮਤਲਬ ਜਿਹੜਾ ਬੀਅਰ ਬੂਅਰ ਪੀਂਦੇ ਆ। ਯੂਕਰੇਨ 'ਚ ਵੀ ਮੈਂ ਤੁਹਾਨੂੰ ਦਿਖਾਇਆ ਸੀਗਾ, ਜੇ ਤੁਸੀਂ ਵੀਡੀਓ ਦੇਖੀ ਆ ਤਾਂ ਉਹਦੇ ਵਿੱਚ ਵੀ ਤੁਸੀਂ ਦੇਖਿਆ ਸੀਗਾ ਕਿ ਮਤਲਬ ਲੋਕ ਉੱਥੇ ਪਾਣੀ ਤੋਂ ਜਿਹੜੀ ਸਸਤੀ ਆ ਬੀਅਰ, ਪਾਣੀ ਮਹਿੰਗਾ, ਇੱਥੇ ਵੀ ਉਹੀ ਹਾਲ ਆ, ਇੱਥੇ ਵੀ ਮਤਲਬ ਬਹੁਤ ਸਸਤੀ ਆ, 30-30, 40-40 ਰੁਪਏ ਦੀ ਲੀਟਰ। ਸੋ ਇੱਥੇ ਆ ਬੋਤਲਾਂ ਤੁਹਾਨੂੰ ਆਮ ਹੀ ਦਿਖ ਜਾਣਗੀਆਂ ਪਈਆਂ। ਆਹ ਦੇਖੋ ਆਹ ਪਹਿਲਾਂ ਬਣਿਆ ਨਹੀਂ ਸੀਗਾ, ਆਹ ਹੁਣ ਇਹਨਾਂ ਨੇ ਬਣਾਤਾ ਪਾਣੀ ਜਿਹੜਾ ਸਿੱਧਾ ਇੱਧਰ ਨੂੰ ਜਾਵੇ। ਆਹ ਸਾਰੇ ਇਹਨਾਂ ਨੇ ਉਹਨਾਂ ਦੇ ਨਾਂ ਲਿਖੇ ਹੋਏ ਆ, ਇਹ 1941-45 ਉਹੀ ਜਿਹੜੀ ਵਰਲਡ ਵਾਰ ਟਾਈਮ ਦਾ ਹੀ ਆ, ਇਹ ਉਦੋਂ ਦਾ ਇਹਨਾਂ ਦੇ ਕੋਈ ਸੀਗੇ ਮੇਨ, ਅਤੇ ਉਹਨਾਂ ਦਾ ਬਣਾਇਆ। ਉਹ ਦੇਖੋ ਉੱਥੇ ਲਿਖਿਆ 1941 ਤੋਂ। ਆਹ ਦੇਖੋ ਆਹ ਸਾਰੇ ਮੁਰਮੰਸਕ ਲਿਖਿਆ, ਸਿਟੀਜ਼ ਦੇ ਨੇਮ ਲਿਖਿਆ ਜਿੱਥੋਂ ਜਿੱਥੋਂ ਦੇ ਸੀਗੇ ਆ ਮੇਨ ਇਹਨਾਂ ਦੇ ਨਾ, ਮੋਸਕੋ ਕੀਵ ਵੀ ਲਿਖਿਆ, ਕੀਵ ਉੱਧਰ ਰਹਿ ਗਿਆ ਨਾ, ਯੂਕਰੇਨ 'ਚ ਰਹਿ ਗਿਆ। ਪਰ ਇਹ ਆ ਵੀ ਇਹ ਤੁਹਾਨੂੰ ਸਮਝ ਹੁਣ ਆਉਣੀ ਨਹੀਂ ਆ, ਮੈਂ ਤਾਂ ਕਲੋਜ਼ਲੀ ਨਹੀਂ ਦਿਖਾ ਰਿਹਾ, ਬਸ ਉੱਦਾਂ ਪੱਥਰ ਲੱਗੇ ਹੋਏ ਆ, ਕਿਉਂਕਿ ਉਹਨਾਂ ਦੀ ਆਪਦੀ ਲੈਂਗੁਏਜ 'ਚ ਲਿਖੇ ਹੋਇਆ। ਮੈਨੂੰ ਥੋੜ੍ਹਾ ਥੋੜ੍ਹਾ ਸਮਝ ਆਉਂਦਾ ਕਿ ਉਹ ਮੋਸਕੋ ਲਿਖਿਆ, ਉਹ ਕੀਵ ਲਿਖਿਆ, ਉਹ ਮੁਰਮੰਸਕ ਲਿਖਿਆ, ਬਸ ਇਹੀ ਸਮਝ ਆਉਂਦਾ ਮੈਨੂੰ ਥੋੜ੍ਹਾ ਥੋੜ੍ਹਾ। ਆਹ ਦੇਖੋ ਆਹ ਹਥਿਆਰਾਂ ਦੀ ਗੱਲ ਕਰ ਰਿਹਾ, ਇੱਥੇ ਮੇਰੀ ਫੋਟੋ ਵੀ ਹੈਗੀ ਹੈ, ਜੇ ਤੁਸੀਂ ਪਹਿਲਾਂ ਦੇਖੀ ਹੋਵੇ ਤਾਂ। ਆਹ ਕੁਛ ਲਿਖਿਆ ਹੋਇਆ ਇੱਦਾਂ, ਆਹ ਹਥਿਆਰ ਇਹ ਉਦੋਂ ਵੀ ਪੁੱਛਿਆ ਸੀਗਾ, ਉਹਨਾਂ ਕਿਹਾ ਸੀ ਵਰਲਡ ਵਾਰ 2 ਦੇ ਵਿੱਚ ਜਿਹੜੇ ਯੂਜ਼ ਹੋਏ ਸੀਗੇ ਇਹ। ਠੰਡ ਬਹੁਤ ਆ ਯਾਰ, ਹੋ ਗਏ ਇੱਧਰ। ਸੋ ਇੱਥੇ ਬਹਿ ਕੇ ਤੁਸੀਂ ਜਿਹੜੀਆਂ ਬਹੁਤ ਘੈਂਟ ਘੈਂਟ ਫੋਟੋਆਂ ਖਿੱਚ ਸਕਦੇ ਹੋ, ਬਹੁਤ ਪਿਆਰੀਆਂ ਹੋਣਗੀਆਂ ਫੋਟੋਜ਼ ਇੱਥੇ। ਯੂ ਫਰੋਮ ਰਸ਼ੀਆ? ਟੂਰਿਸਟ? ਟੂਰਿਸਟ? ਟੂਰਿਸਟ ਮਿਲੇ ਦੋ, ਬੜੇ ਰਸ਼ੀਆ ਦੇ ਹੀ ਆ। ਮੈਂ ਪੁੱਛਿਆ ਵੀ ਇੰਗਲਿਸ਼ ਆਉਂਦੀ ਆ, ਨਹੀਂ ਆਉਂਦੀ ਇਹਨਾਂ ਨੂੰ ਇੰਗਲਿਸ਼, ਬਸ ਹੈਲੋ ਹਾਏ ਉਹ ਵੀ ਥੋੜ੍ਹਾ ਬਹੁਤ। ਫਿਰ ਮੈਂ ਕਿਹਾ ਕੀ ਗੱਲ ਹੋਣੀ ਆ ਜ਼ਿਆਦਾ, ਇੱਥੇ ਫੋਟੋ ਖਿੱਚੀ ਸੀ ਆ, ਇੱਥੇ ਖਿੱਚਣ ਦਾ ਦਿਲ ਤਾਂ ਕਰ ਰਿਹਾ ਹੁਣ। ਉਹਨਾਂ ਨੂੰ ਇੰਗਲਿਸ਼ ਹੀ ਨਹੀਂ ਆਉਂਦੀ ਸੀ, ਅੱਧਾ ਘੰਟਾ ਤਾਂ ਉਹਨਾਂ ਨੂੰ ਫੋਟੋ ਲਈ ਸਮਝਾਉਣ ਲੈ ਲੱਗ ਜਾਂਦਾ ਸੀਗਾ, ਮਤਲਬ ਊਂ ਤਾਂ ਪਤਾ ਲੱਗ ਜਾਂਦਾ ਫੋਟੋ ਕਿੱਦਾਂ ਖਿੱਚਣੀ, ਉਹ ਸਮਝਾਉਣ ਲਈ ਵੀ ਇੱਧਰੋਂ ਖਿੱਚ ਇੱਧਰੋਂ ਖਿੱਚ, ਉਹ ਤਾਂ ਕਰਕੇ ਫਿਰ ਮੈਂ ਛੱਡ ਕੀ ਕਹਿਣਾ ਇਹਨਾਂ ਨੂੰ। ਵੈਸੇ ਵੀ
ਮਤਲਬ ਇਦਾਂ ਟੂਰਿਸਟ ਨੂੰ ਹੋਣਾ ਨਹੀਂ ਚਾਹੀਦਾ, ਥੋੜ੍ਹੇ ਜਿਹੇ ਮਤਲਬ ਬੰਦੇ ਮੈਂ ਆਇਆ ਅਤੇ ਚੱਲ ਗਏ, ਥੋੜ੍ਹਾ ਜਿਹਾ ਮਤਲਬ ਹੁੰਦਾ ਨਹੀਂ ਕਿ ਜਿੱਦਾਂ ਇੰਟਰਸਟਿਡ ਜਿਹੇ ਨਹੀਂ ਸੀਗੇ ਗੱਲ ਕਰਨ ਦੇ ਵਿੱਚ। ਮਜ਼ੇਦਾਰ ਆ ਬਾਈ, ਮਜ਼ੇਦਾਰ ਆ, ਜੰਗਲਾਂ ਦੇ ਵਿੱਚ ਦੀ ਰਸਤਾ ਜਾਂਦਾ ਪਤਾ ਨਹੀਂ ਕਿੱਥੇ ਪਹੁੰਚ ਜਾਂਦਾ, ਉਹ ਥੱਲੇ ਉੱਤਰ ਜਾਂਦਾ ਹੁਣ, ਪਰ ਸ਼ਾਇਦ ਗੂਗਲ ਮੈਪ ਇਹ ਰਸਤਾ ਨਾ ਦਿਖਾਵੇ ਕਿਉਂਕਿ ਇਹ ਸ਼ਾਰਟਕੱਟ ਆ, ਜਿਹੜਾ ਡੰਡੀਆਂ ਨਹੀਂ ਹੁੰਦੀਆਂ, ਡੰਡੀਆਂ ਪਾਈਆਂ ਹੋਈਆਂ, ਸੜਕ ਤਾਂ ਉਹ ਉੱਤੋਂ ਦੀ ਘੁੰਮ ਕੇ ਆਉਂਦੀ ਆ। ਇਹ ਬਸ ਮੁਰਮਸਕ ਦਾ ਇਹ ਐਂਡ ਆ, ਇਦੂ ਅੱਗੇ ਬਸ ਫਿਰ ਪਿੰਡ ਹੀ ਆ ਅਤੇ ਬਸ ਫਿਰ ਕਹਾਣੀ ਖਤਮ ਆ, ਧਰਤੀ ਮਤਲਬ ਖਤਮ ਆ ਉੱਥੇ ਨੌਰਥ ਵਾਲੀ ਸਾਈਡ ਤੋਂ। ਵੈਸੇ ਤਾਂ ਪਤਾ ਹੀ ਨਹੀਂ ਹੋਣਾ ਯਾਰ ਧਰਤੀ ਕਿੱਥੇ ਖਤਮ ਆ ਕਿੱਥੇ ਨਹੀਂ, ਹੈ ਤਾਂ ਬਹੁਤ ਛੋਟੀ ਜੀ ਆ ਧਰਤੀ। ਇਹ ਪਤਾ ਨਹੀਂ ਕਹਦੀ ਯਾਰ ਕੋਇਲੇ ਦੀਆਂ ਖਾਨਾਂ ਕੀ ਕੁਛ ਕੱਢਦੇ ਆ ਇੱਥੇ, ਉਹਨਾਂ ਨੂੰ ਸਮਝ ਨਹੀਂ ਆ ਰਹੀ ਲੈਂਗੁਏਜ 'ਚ ਕੀ ਲਿਖਿਆ, ਪਰ ਇਹ ਆ ਵੀ ਵੱਡਾ ਵੱਡਾ ਲਿਖਿਆ ਤਾਂ ਦਿਖ ਵੀ ਰਿਹਾ, ਉਹ ਕਾਲੇ ਕਾਲੇ ਜਿਹੇ ਹੈਗੇ ਆ, ਮਤਲਬ ਕੁਛ ਖਾਨਾ ਖੂਨਾ ਇਹ ਕਿਸ ਚੀਜ਼ ਦੀਆਂ ਕੱਢਦੇ ਆ ਇੱਥੋਂ ਕੁਛ। ਆਏ ਨਜ਼ਾਰੇ ਫਿਰ ਫੁੱਲ ਬਈ ਦਿਨ, ਇਹ ਤਾਂ ਬੱਦਲਾਂ ਕਰਕੇ ਥੋੜ੍ਹਾ ਜਿਹਾ ਨਾ ਇਸ ਦਿਨ ਸੂਰਜ ਨਹੀਂ ਨਿਕਲਿਆ ਹੋਇਆ, ਅਤੇ ਨੋਰਮਲ ਜਿਹਾ ਹੀ ਆ, ਕੱਲ੍ਹ ਰਾਤ ਨੂੰ ਮਤਲਬ ਕੱਲ੍ਹ ਰਾਤ ਨੂੰ ਸੂਰਜ ਨਿਕਲਿਆ ਹੋਇਆ ਸੀਗਾ 12 ਵਜੇ ਪੂਰਾ, ਅਤੇ ਸਵੇਰੇ ਹੁੰਦੇ ਹੀ ਆ ਥੋੜ੍ਹੇ ਬੱਦਲ ਆ ਗਏ, ਕਿਉਂਕਿ ਸਵੇਰੇ ਹਲਕਾ ਹਲਕਾ ਜਿਹਾ ਮੀਂਹ ਸੀਗਾ। ਆਹ ਦੇਖੋ ਪਾਣੀ ਵੀ ਤੁਹਾਨੂੰ ਦੇਖ ਰਿਹਾ ਹੋਣਾ ਥੋੜ੍ਹਾ ਥੋੜ੍ਹਾ। ਚਲੋ ਚੱਲੀਏ ਫਿਰ ਹੁਣ ਆਪਾਂ ਲੈਨਿਨ ਦੇਖਣ ਚੱਲੀਏ, ਆਹ ਤਾਂ ਆਪਾਂ ਦੇਖ ਲਿਆ, ਹਲੇ ਮੈਂ ਹੈਗਾ ਯਾਰ ਇੱਥੇ, ਸ਼ਾਇਦ ਮੈਂ ਦੁਬਾਰਾ ਆਵਾਂ ਇੱਥੇ, ਪਤਾ ਨਹੀਂ ਯਾਰ ਹੁਣ ਮੈਂ ਸਮਝ ਹੀ ਨਹੀਂ ਆ ਮੈਨੂੰ, ਕਿਉਂਕਿ ਮੈਂ ਹਲੇ ਟਿਕਟ ਬੁੱਕ ਕੀਤੀ ਨਹੀਂ ਆ, ਮੈਨੂੰ ਪਤਾ ਹੀ ਨਹੀਂ ਮੈਂ ਅੱਗੇ ਜਾਣਾ ਕਿੱਥੇ ਆ। ਪੀਟਰਸਬਰਗ ਦੀ ਸੋਚ ਰਿਹਾ ਕਿ ਹੁਣ ਜਾ ਕੇ ਨਾ ਪਹਿਲਾਂ ਜਾਵਾਂਗੇ ਰੇਲਵੇ ਸਟੇਸ਼ਨ ਪੀਟਰਸਬਰਗ ਦੀ ਟਿਕਟ ਬੁੱਕ ਕਰ ਦਈਏ, ਜਿਹੜੀ ਮੈਂ ਦਿਖਾਈ ਸੀ ਨਾ ਏਅਰਪੋਰਟ ਦੇ ਆਉਣ ਲੱਗਿਆ, ਉਹਦਾ ਮੈਂ ਕਰਤੀ ਕੈਂਸਲ। ਕਿਰਗਿਸਤਾਨ ਵਾਲਿਆਂ ਨੇ ਵੀਜ਼ਾ ਨਹੀਂ ਦਿੱਤਾ ਯਾਰ ਹਾਲੇ ਤੱਕ, ਮਤਲਬ ਕੋਈ ਰਿਸਪੋਂਸ ਹੀ ਨਹੀਂ ਆਇਆ ਉਹਨਾਂ ਦਾ, ਪਤਾ ਨਹੀਂ ਯਾਰ। ਉਹ ਯਾਰ ਇੱਕ ਤਾਂ ਕਰੋਨਾ ਇੰਡੀਆ 'ਚ ਜਿਹੜਾ ਚੱਲ ਰਿਹਾ ਨਾ, ਉਹਨੇ 4 ਦਿਨ ਕਿਹਾ ਸੀ ਵਰਕਿੰਗ ਡੇ, 12 ਹੋ ਗਏ, ਮੈਂ ਉਹਨੂੰ ਵਟਸਐਪ 'ਤੇ ਪੁੱਛਿਆ, ਉਹ ਕਹਿੰਦਾ ਪਤਾ ਨਹੀਂ ਮਤਲਬ ਵੈਸੇ ਟਾਈਮ ਲੈ ਰਿਹਾ, ਡਿਲੇਅ ਕਰ ਰਹੇ ਆ, ਉਹ ਮੇਰੇ ਹਿਸਾਬ ਨਾਲ ਉਹੀ ਡਿਲੇਅ ਕਰ ਰਹੇ ਆ ਕਰੋਨਾ, ਕਿਉਂਕਿ ਇਸ ਟਾਈਮ ਇੰਡੀਆ ਦੇ ਵਿੱਚ ਜਿਵੇਂ ਘੱਟਤਾ ਰਹੇ ਆ, ਉਹਨਾਂ ਨੂੰ ਐਂ ਵੀ ਜਿੱਦਣ ਲੱਖ ਕੁ ਕੇਸ ਰਹਿ ਜਾਣ ਤਾਂ ਉਦੋਂ ਕਰ ਦਾਂਗੇ, ਇਹ ਸੀਨ ਕਿਤੇ ਰਿਜੈਕਟ ਵੀ ਨਾ ਕਰ ਦੇਣ ਯਾਰ, ਇਹ ਬਹੁਤ ਇਹ ਸੀਨ ਆ। ਅਰਮੀਨੀਆ ਵਰਗੀਆਂ ਕੰਟਰੀਆਂ ਵੀ ਰਿਜੈਕਟ ਕਰੀ ਜਾਂਦੀਆਂ ਵੀਜ਼ੇ, ਈ ਵੀਜ਼ੇ, ਕਿਉਂ? ਕਿਉਂਕਿ ਸਿਰਫ ਕਰੋਨਾ ਕਰਕੇ। ਝੱਟ ਬਹਿਣ ਦਾ ਦਿਲ ਸੀ ਇੱਥੇ, ਪਰ ਹਵਾ ਇੰਨੀ ਠੰਡੀ ਚੱਲ ਰਹੀ ਆ, ਪੋਸੀਬਲ ਹੀ ਨਹੀਂ ਆ ਕਿ ਮੈਂ ਇੱਥੇ ਬਹਿ ਜਾਵਾਂ। ਉਹ ਆਉਂਦਾ ਹਾਂ ਸਰਦਾਰ ਦੇਖ ਕੇ, ਇਹਨਾਂ ਨੂੰ ਜ਼ਿਆਦਾ ਪਤਾ ਨਹੀਂ ਆਪਣੇ ਬਾਰੇ, ਇਹ ਜ਼ਿਆਦਾ ਮੁਸਲਿਮ ਸਮਝ ਲੈਂਦੇ ਆ।